दोस्तों पंजाब केजरीवाल की सियासत है जी खासे हाथ पैर मार रही है कि असी सत्ता बच्चे आईए पंजाब हुक्मरान बनीए पंजाब की रूलिंग पार्टी बनीए। दोस्तों जितों तक केजरीवाल की पार्टी है इन्हें कुछ चंगे गुण भी पैदा किए हैं, इन्हें कुछ चंगिया रवायत पिरत भी पाइया ने, जिमें दिल्ली जिहड़ा केजरीवाल ने बीजेपी के एंटी होंदिया बहुत सारिया जापा सैट कीतिया ने। उतों के लोग पहली गल तो यह है भी उत्थे लोगों नू नाल लेके उन्हें बीजेपी को मात दिती है, इसलिए वो उत्थे बधाई का पात्र है। उन्हें जाने कि कुछ स्कूलों का कुछ हस्पतालों का सुधार भी किया है, वो इंप्रूवमेंट की है, वो भी वो बधाई का पात्र है। उसने कुछ गरीबों के काम करने का यतन किया है, राशन वगैरह पहुँचाने का यतन किया है, रिश्वत वगैरह कंट्रोल करने का यतन किया है। ये सारिया गल्लां केजरीवाल ने वधिया एग्जाम्पल सैट कीतियां ने, इस करके मैं उन्होंने इन्हां गल्लां करके प्रशंसक सां ते प्रशंसक रहा सी किसी वेले। पर हुण मैं महसूस करता हाँ कि केजरीवाल कोई बहुता सियाणा व्यक्ति नहीं हैगा, उसके कोल मैनू पता भी उहदे च जे गुण ने कुछ तां उहदे च औगण ज़्यादा ने। औगण की ने, उहने की कीता अजिहे, तां जदों मैं उहनू परखण दा यतन करदा तां उहदे च मैनू नज़र आउंदा है भी उन्हें सब तो पता वधिया बहुत ऑनेस्ट परसन दिल्ली च उहनू मिले सी, जिवें प्रशांत भूषण से, जोगिंदर यादव से, या होर पांच चार व्यक्ति अजिहे सी जिहड़े उस पार्टी च काम करन लई आए सी। पर वह उन्हां धिरां नूं क्योंकि वह लैफ्टिस्ट सोच दे व्यक्ति सी, उन्हां धिरां नूं वह अपने नाल ना रख सकिया। उन्हें ईवन साडे पंजाब दे विच भी उन्हों एक बहुत वधिया व्यक्ति डॉक्टर धर्मवीर गांधी जिहड़ा पहला हजारा हजारा व्यक्तियों नाल लैके चलता रहा है, तो किसी वेले इन्ना शक्तिशाली सी जी एम एल ए मगर 5-10 हज़ार बंदा होंदा सी, तां उहदे मगर 40 हज़ार बंदा होंदा सी, ते इन्ना लोकां लई उहने कम कीता सी। अजिहे व्यक्ति भी मिले सी जिन्हां ने परनीत कौर नूं हरा के लिया सी, पर केजरीवाल उन्हां नूं सांभ नहीं सकिया, वो छेती उतों पासे हट गए। यानी कि पंजाब वाले ने 4 MP जिता के भेजे तो उन्हें जो 2 MP बागी हो गए केजरीवाल के नाल ना रहे, एवें एक जे पंजाब वाले ने 20 MLA बना के दिते तो उहदे जो 10 MLA ये रख ना सकिया, इहदा मतलब कितने कितने इस व्यक्ति की परसनैलिटी दे विच भी नुक्स हैगा कोई, क्योंकि ये नुक्स की है भी जिहड़े मैनू नुक्स आउंदे ने जिवें यह धर्म प्रचार दे नाल जिहड़ा कि सियास जिहड़ा कि किसी भी समय दे किसी सियासी पार्टी का काम नहीं हुंदा धर्म नूं नाल लैके चलना। हाँ जे कोई बंदा कोई सियासी आगू भी धर्म नूं मंनदा है तो अब तक निजी तक रहे, ये यानी खबरां च उस काम नूं उसारदा है। जिवें मैनूं नहीं पता, मैनू ये पता है भी राधा स्वामियों को मनता है, ये चलो मनना ना मनना होर गल है, पर ये विचारधारा क्यों जाए लोगों से जानि कि केजरीवाल है जरा ये राधा स्वामियों को मनता है, यानी कि एवं एक होर है भी आ पिछे जे आ हुणे केजरीवाल है राजस्थान दे विच एक धार्मिक स्थान है भी उत्थे दी यात्रा करके आया है, ये गल्लां खबरां नूं क्यों ते आउंदियां ने,
ਇਹਨਾਂ ਗੱਲਾਂ ਨੂੰ ਯਾਨੀ ਕਿ ਖਬਰਾਂ 'ਚ ਬਿਲਕੁਲ ਨਹੀਂ ਜਾਣਾ ਚਾਹੀਦਾ ਅਤੇ ਆਪਣੇ ਧਾਰਮਿਕ ਵਿਚਾਰ ਜਿਹੜੇ ਆਪਣੇ ਕੋਲ ਰੱਖਣੇ ਚਾਹੀਦੇ ਨੇ ਕਿਸੇ ਦੇ 'ਚ ਯਾਨੀ ਕਿ ਇਹ ਬਲਕਿ ਮੈਂ ਤਾਂ ਇਹੀ ਕਹੂੰਗਾ ਵੀ ਸਟੇਟ ਹੈ ਜਿਹੜੀ ਉਹਨੂੰ ਕਦੇ ਵੀ ਯਾਨੀ ਕਿ ਧਾਰਮਿਕ ਵਿਚਾਰ ਵਾਲੇ ਲੋਕਾਂ ਦੇ ਪੱਥੋਂ ਆਪਣੇ ਕਿਉਂਕਿ ਜੇ ਸਾਡਾ ਕੋਈ ਸਿਆਸੀ ਲੀਡਰ ਧਾਰਮਿਕ ਵਿਚਾਰਾਂ ਦਾ ਵਿਖਾਵਾ ਕਰਦਾ ਹੈ ਉਹਦੇ ਨਾਲ ਸਾਡੇ ਹੋਰ ਬਹੁਤ ਸਾਰੇ ਵਿਅਕਤੀਆਂ ਦੇ ਉੱਪਰ ਅਸਰ ਪੈਂਦਾ ਹੈ। ਇਸ ਕਰਕੇ ਇਹ ਧਾਰਮਿਕ ਵਿਚਾਰ ਹੈ ਜਿਹੜੇ ਬਿਲਕੁਲ ਨਹੀਂ ਹੋਣੇ ਚਾਹੀਦੇ ਸਿਆਸੀ ਆਗੂਆਂ ਦੇ, ਜਾਂ ਹੋਣ ਤਾਂ ਕਿਸੇ ਨੂੰ ਕੋਈ ਪਤਾ ਨਾ ਹੋਵੇ ਵੀ ਉਹ ਜਾਂ ਉਹਦਾ ਪਰਿਵਾਰ ਹੈ ਜਿਹੜਾ ਕਿਹੜੇ ਧਾਰਮਿਕ ਵਿਸ਼ਵਾਸਾਂ 'ਚ ਯਕੀਨ ਕਰਦਾ ਹੈ। ਅਗਲੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਕਿਉਂਕਿ ਉਹਨਾਂ ਦਾ ਪੂਰਾ ਧਿਆਨ ਇਹ ਸਕੂਲਾਂ ਹਸਪਤਾਲਾਂ ਜਾਂ ਜਿਹੜੀਆਂ ਹੋਰ ਗੱਲਾਂ ਦੇ ਉੱਪਰ ਲੱਗਣਾ ਚਾਹੀਦਾ ਅਤੇ ਕੇਜਰੀਵਾਲ ਦੇ 'ਚ ਹੋਰ ਵੀ ਬਹੁਤ ਸਾਰੇ ਨੁਕਸ ਨੇ ਜਿਹੜੇ ਮੈਨੂੰ ਵਧੀਆ ਨਹੀਂ ਲੱਗੇ। ਜਿਵੇਂ ਹੁਣ ਕਿਸਾਨ ਅੰਦੋਲਨ ਹੈ, ਕਿਸਾਨ ਅੰਦੋਲਨ ਨੇ ਜੇ ਦੇਖਿਆ ਜਾਵੇ ਇਹਦੀਆਂ ਐਗਜਾਂਪਲਾਂ ਬੜੀਆਂ ਠੋਸ ਐਗਜਾਂਪਲਾਂ, ਜੇ ਸੰਘਰਸ਼ ਲੜਿਆ ਤਾਂ ਆਪਦੇ ਦਮ ਦੇ ਉੱਪਰ ਆਪਦੇ ਸਿਰੜ ਨਾਲ ਲੜਿਆ ਅਤੇ ਜਿੱਤਿਆ। ਉਹ ਦਿੱਲੀ ਦੇ ਵਿੱਚ ਵੀ ਆਪਣੀਆਂ ਮੰਗਾਂ ਜਿਹੜੀਆਂ ਉਹ ਮੋਦੀ ਸਰਕਾਰ ਤੋਂ ਨਹੀਂ ਮਨਾ ਸਕਿਆ, ਜਿਹੜੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕਰਨਾ ਚਾਹੁੰਦਾ ਸੀ ਉਹ ਮੋਦੀ ਸਰਕਾਰ ਨੇ ਨਹੀਂ ਕੀਤੀਆਂ, ਕਿਉਂਕਿ ਉਹ ਕਿਸੇ ਵੀ ਹਾਲ ਦੇ ਵਿੱਚ ਇਹਨੂੰ ਕੇਜਰੀਵਾਲ ਨੂੰ ਹੁੰਗਾਰਾ ਨਹੀਂ ਸੀ ਦੇਣਾ ਚਾਹੁੰਦੇ। ਇਸ ਕਰਕੇ ਪਰ ਉਹ ਉੱਥੋਂ ਗਵਰਨਰ ਨੂੰ ਹੀ ਕਹਿ ਕੇ ਸਾਰੀਆਂ ਮੰਗਾਂ ਉਹਨਾਂ ਰੱਦ ਕਰਾਈ ਜਾਂਦੇ ਸੀ, ਪਰ ਉਹ ਕੋਈ ਵੱਡਾ ਸੰਘਰਸ਼ ਉਹਨੂੰ ਉੱਥੇ ਵਿੱਢਣਾ ਚਾਹੀਦਾ ਸੀ, ਪਰ ਕਿਤੇ ਕੋਈ ਸੰਘਰਸ਼ ਵਿੱਢ ਨਹੀਂ ਸਕਿਆ। ਜੇ ਹੁਣ ਪੰਜਾਬ ਦੇ ਵਿੱਚ ਵੀ ਸਪੋਜ਼ ਕਰੋ ਕੇਜਰੀਵਾਲ ਹੈ ਜਿਹੜਾ ਇਹਨੂੰ ਲੋਕ ਸੱਤਾ ਵਿੱਚ ਲੈ ਆਉਂਦੇ ਨੇ ਤਾਂ ਇਹ ਪੰਜਾਬ ਦੇ ਵਿੱਚ ਕਿਉਂਕਿ ਜਿਹੜੀਆਂ ਲੋਕਾਂ ਨੂੰ ਲੋੜ ਹੈ ਹੁਣ ਪੰਜਾਬ ਦੇ ਵਿੱਚ ਤਾਂ ਇੱਕ ਹੋਰ ਹੋਣਾ ਹੈ, ਉਹ ਕੀ ਹੈ ਵੀ ਲੋਕ ਇੱਥੋਂ ਦੇ ਲੋਕ ਇਸ ਗੱਲ ਦੇ ਉੱਪਰ ਅੜੇ ਹੋਏ ਨੇ ਵੀ ਅਸੀਂ ਪਿਛਲੇ ਹੁਕਮਰਾਨਾਂ ਤੋਂ ਜਿਨ੍ਹਾਂ ਨੇ ਸਾਡੇ ਉੱਪਰ ਰਾਜ ਕੀਤਾ ਹੈ ਅਤੇ ਲੰਬਾ ਸਮਾਂ ਰਾਜ ਕੀਤਾ ਹੈ ਉਹਨਾਂ ਤੋਂ ਪਾਈ ਪਾਈ ਦਾ ਹਿਸਾਬ ਚੁਕਾਉਣਾ ਅਤੇ ਅਸੀਂ ਉਹਨਾਂ ਨੂੰ ਸਵਾਲ ਕਰਾਂਗੇ ਅਤੇ ਸਵਾਲਾਂ ਦੇ ਜਵਾਬ ਲੋਕ ਕਚਹਿਰੀਆਂ ਵਿੱਚ ਲਵਾਂਗੇ। ਇਸ ਕਰਕੇ ਲੋਕ ਉਹਨਾਂ ਨੂੰ ਭਜਾਉਣਗੇ ਪਿੰਡਾਂ ਦੇ ਵਿੱਚੋਂ, ਉਹ ਜਵਾਬ ਦੇ ਨਹੀਂ ਸਕਣੇ, ਇਸ ਕਰਕੇ ਉਹਨਾਂ ਨੂੰ ਭੱਜਣਾ ਪਊਗਾ ਅਤੇ ਨਾਲ ਕੇਜਰੀਵਾਲ ਵਾਲੇ ਜਿਹੜੇ ਬੰਦੇ ਵੀ ਜਿੱਥੇ ਵੀ ਜਾਣਗੇ ਉਹਨਾਂ ਨਾਲ ਇਹ ਗੱਲਾਂ, ਹਾਲਾਂਕਿ ਉਹਨਾਂ ਨੇ ਕੋਈ ਹਿਸਾਬ ਕਿਤਾਬ ਦੇਣਾ ਨਹੀਂ ਪਰ ਫਿਰ ਵੀ ਲੋਕ ਉਹਨਾਂ ਨੂੰ ਵੀ ਸਵਾਲ ਕਰਨਗੇ ਅਤੇ ਸਵਾਲਾਂ ਦੇ ਜਵਾਬ ਉਹਨਾਂ ਕੋਲ ਵੀ ਹੋਣੇ ਨਹੀਂ ਕਿਵੇਂ, ਯਾਨੀ ਕਿ ਹੁਣ ਉਹ ਵੀ ਮੈਂ ਹੀ ਸਵਾਲ ਕਰ ਦਿੰਦਾ ਵੀ ਇੱਥੇ ਹਿੰਦੁਸਤਾਨ ਦੇ ਵਿੱਚ ਅਮੀਰਾਂ ਅਤੇ ਗਰੀਬਾਂ ਦੇ ਵਿੱਚ ਬਹੁਤ ਵੱਡਾ ਗੈਪ ਹੈ, ਕੀ ਕੇਜਰੀਵਾਲ ਉਸ ਗੈਪ ਨੂੰ ਘੱਟ ਕਰ ਦੂਗਾ? ਦੈਟ ਇਜ ਨਾਟ ਪੋਸੀਬਲ। ਉਹ ਪੋਸੀਬਲ ਕਿਵੇਂ ਹੈ? ਉਹ ਲੋਕਾਂ ਦੇ ਇਕੱਠਾਂ ਨੇ ਪੋਸੀਬਲ ਕਰਕੇ ਵੀ ਵਿਖਾਉਣਾ, ਕੇਜਰੀਵਾਲ ਇਸ ਕਿਸਮ ਦੇ ਇਕੱਠ ਨਹੀਂ ਕਰ ਸਕੂਗਾ ਅਤੇ ਜਿਹਦੇ 'ਚ ਅਮੀਰ ਹੋਰ ਅਮੀਰ ਹੋਈ ਜਾਣਗੇ ਅਤੇ ਗਰੀਬ ਹੈ ਜਿਹੜੇ ਹੋਰ ਗਰੀਬ ਹੋਈ ਜਾਣਗੇ, ਕਿਉਂਕਿ ਸੰਵਿਧਾਨਕ ਹੱਕਾਂ ਨਾਲ ਤਾਂ ਉਹਨਾਂ ਨੂੰ ਰੋਕ ਹੀ ਨਹੀਂ ਸਕਦਾ ਉਹ ਜੇ ਸੰਵਿਧਾਨ ਦੇ ਅਨੁਸਾਰ ਚੱਲੂਗਾ। ਥੋੜ੍ਹੀਆਂ ਬਹੁਤ ਗੱਲਾਂ ਜਿਹੜੀਆਂ ਕਾਨੂੰਨ ਹੈ ਜਿਹੜਾ ਆਪਦੇ ਹੱਕ 'ਚ ਵੀ ਭੁਗਤਾਨ ਪਊ ਲੋਕਾਂ ਨੂੰ ਅਤੇ ਲੋਕਾਂ ਨੇ ਅਜਿਹਾ ਕਰਨਾ ਜਿਵੇਂ ਕਰਕੇ ਦਿਖਾਇਆ ਕਿਸਾਨ ਅੰਦੋਲਨ ਦੇ ਵਿੱਚ। ਇਸ ਕਰਕੇ ਕੇਜਰੀਵਾਲ ਨੂੰ ਮੈਂ ਸਮਝਦਾ ਵੀ ਇਸ ਤੇ ਇੱਕ ਪ੍ਰੈਸਰ ਕੁੱਕਰ ਦੀ ਸੀਟੀ ਹੈ, ਜਿਹੜੀ ਲੋਕਾਂ ਦਾ ਪ੍ਰੈਸਰ ਇੱਥੇ ਬਣਿਆ ਪਿਆ ਉਹਨੂੰ ਖਾਰਜ ਕਰਨ ਵਾਸਤੇ ਕੇਜਰੀਵਾਲ ਆ ਰਿਹਾ, ਹੋਰ ਇਹਦੇ 'ਚ ਕੋਈ ਬਹੁਤੀ ਸਮਰੱਥਾ ਨਹੀਂ ਵੀ ਇਹ ਹਾਲਤਾਂ ਨੂੰ ਸੁਧਾਰ ਹੋਊਗਾ। ਧੰਨਵਾਦ ਦੋਸਤੋ, ਧੰਨਵਾਦ।